ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਸ ਬੈੱਡਾਂ ਦੇ ਆਲੇ ਦੁਆਲੇ ਜੋ ਮੀਂਹ ਪੈਣ ਤੋਂ ਬਾਅਦ ਸੁੱਕ ਜਾਂਦਾ ਉਸ ਦੇ ਵਿੱਚ ਵੀ ਕਈ ਦਿਨਾਂ ਤੱਕ ਆਪਣਾ ਗੁਡਵਾ ਫਸਿਆ ਰਹਿ ਜਾਂਦਾ। ਅੱਜ ਆਪਾਂ ਉਹ ਦੇਖਾਂਗੇ ਕਿੰਨੀ ਕੁ ਨਿਮਾਣ ਤੱਕ ਜਾ ਸਕਦਾ। ਜੇ ਨਹੀਂ ਸਾਫ ਚਾਹੁੰਦਾ ਤਾਂ ਇਸ ਵਾਸਤੇ ਆਪਾਂ ਥੋੜ੍ਹਾ ਪਾਣੀ ਛੱਡ ਸਕਦੇ ਹਾਂ ਇੱਥੇ, ਇਸ ਦੇ ਵਿੱਚ ਨਮੀ ਪੈਦਾ ਕਰਕੇ ਤਾਂ ਆਪਣਾ ਕਲਚਰ ਉੱਪਰ ਆਉਣ ਦੇ ਚਾਂਸ ਜ਼ਿਆਦਾ ਬਣ ਜਾਂਦੇ ਨੇ। ਸਾਰਾ ਜਿੰਨਾ ਵੀ ਜਿੱਥੇ ਜਿੱਥੇ ਆਪਾਂ ਨੂੰ ਲੱਗਿਆ ਕਿ ਆਪਣਾ ਕਲਚਰ ਬਾਹਰ ਹੈ ਉੱਥੇ ਉੱਥੇ ਆਪਾਂ ਪਾਣੀ ਦਿੱਤਾ ਜੀ, ਜਿੰਨਾ ਵੀ ਧਰਤੀ ਦੇ ਵਿੱਚ ਹੋਊਗਾ ਸਾਰਾ। ਹੁਣ ਆਪਾਂ ਦੇਖਾਂਗੇ ਕਿ ਤਾਜ਼ੀ ਰੇਹ ਲਹਾਉਣ ਤੱਕ ਤੋਂ ਠੰਡਾ ਕਰਨ ਤੱਕ ਦਾ ਸਾਰਾ ਪ੍ਰੋਸੈਸ ਕਿਵੇਂ ਹੁੰਦਾ। ਗੋਬਰ ਜਮ੍ਹਾਂ ਤਾਜ਼ਾ ਹੋਣਾ ਚਾਹੀਦਾ ਜੀ, ਪੀਲਾ ਵੀ, ਯਾਨੀ ਕਿ ਬਾਹਲੇ ਦਿਨਾਂ ਦਾ ਪੁਰਾਣਾ ਵੀ ਨਹੀਂ ਹੋਣਾ ਚਾਹੀਦਾ ਕਿ ਉਹਦੇ ਵਿੱਚ ਪੌਸ਼ਟਿਕ ਤੱਤ ਪੂਰੇ ਨਾ ਹੋਣ ਕਿ ਉਹਨਾਂ ਦੀ ਡਾਇਟ ਹੀ ਨਾ ਪੂਰੀ ਹੋ ਸਕੇ ਆਪਣੇ ਗੰਡੋਇਆਂ ਦੀ। ਇਸ ਗੋਹਾ ਠੰਡਾ ਕਰਦੇ ਸਮੇਂ ਪਾਣੀ ਫੁੱਲ ਮਾਤਰਾ ਦੇ ਵਿੱਚ ਛਿੜਕਾਅ ਕਰਨਾ ਚਾਹੀਦਾ, ਇਸਦੇ ਰੋਮ ਪੂਰੇ ਭਰਨੇ ਚਾਹੀਦੇ ਨੇ, ਬਹੁਤ ਖੁਸ਼ਕ ਹੁੰਦਾ। ਪੂਰਾ ਗਿੱਲਾ ਕਰ ਦੇਣਾ ਚਾਹੀਦਾ। ਨਾਲ ਨਾਲ ਇਸਦੀ ਕਟਿੰਗ ਵੀ ਕਰਨੀ ਜ਼ਰੂਰੀ ਹੈ, ਕਿਉਂਕਿ ਕਟਿੰਗ ਕਰਨ ਦੇ ਦੋ ਫਾਇਦੇ ਨੇ। ਇੱਕ ਤਾਂ ਇਸ ਦੇ ਵਿੱਚੋਂ ਗਰਮੀ ਨਿਕਲ ਜਾਂਦੀ ਹੈ ਅਤੇ ਦੂਸਰਾ ਇਸ ਦੇ ਵਿੱਚ ਨਮਕ ਦੀ ਮਾਤਰਾ ਵੀ ਆ ਜਾਂਦੀ ਹੈ। ਇਹ ਗਊਸ਼ਾਲਾ ਜੋ ਆਉਂਦਾ ਹੈ ਜੀ, ਇਹ ਪਸ਼ੂਆਂ ਦੇ ਚਾਰੇ ਵਾਸਤੇ ਸਿੱਟਿਆ ਜਾਂਦਾ ਹੈ। ਇਸ ਇਹ ਗੰਡੋਏ ਵਾਸਤੇ ਬੜਾ ਖਤਰਨਾਕ ਹੁੰਦਾ ਜੀ, ਇਸ ਨੂੰ ਜਦੋਂ ਵੀ ਸਾਹਮਣੇ ਆਵੇ ਬਾਹਰ ਸੁੱਟ ਦੇਣਾ ਚਾਹੀਦਾ। ਉਸ ਤੋਂ ਬਾਅਦ ਗੋਬਰ ਨੂੰ ਠੰਡਾ ਕਰਨ ਵਾਸਤੇ ਉਸ ਵਿੱਚ ਪਾਣੀ ਛੱਡ ਕੇ ਨਾਲ ਨਾਲ ਕਟਿੰਗ ਕਰਨੀ ਹੈ ਤਾਂ ਜਲਦੀ ਠੰਡਾ ਹੋ ਜਾਂਦਾ ਜੀ। ਲਗਾਤਾਰ ਕਟਿੰਗ, ਲਗਾਤਾਰ ਪਾਣੀ ਦੇਣਾ, ਨਾਲ ਜਲਦੀ ਠੰਡਾ ਹੋ ਜਾਂਦਾ। ਇਸ ਤਰ੍ਹਾਂ ਪਾਣੀ ਖੜਾਉਣਾ ਜੀ ਲਗਾਤਾਰ, ਇਸ ਦੇ ਵਿੱਚ ਇਸੇ ਤਰ੍ਹਾਂ ਪਾਣੀ ਖੜਾ ਰਹੇਗਾ ਤਾਂ ਜਲਦੀ ਠੰਡਾ ਹੋ ਜਾਵੇਗਾ, ਪਾਣੀ ਨਾਲ ਹੀ ਠੰਡਾ ਹੁੰਦਾ ਜੀ। ਵੀਡੀਓ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।